अज असी सिखां दे सिरमौर अस्थान सचखंड श्री अकाल तख्त साहब जी दे भोरे दे हेठ आया। जदों भी सचखंड श्री दरबार साहब की धरती से आने तो उरे बहुत सारे यहोजे स्थान ने जिहड़े गुप्त स्थान ने, संगत आउंदियां ने दरबार साहब के दर्शन करके मुख्य स्थान दे चलियां जांदियां ने, लेकिन परिक्रमा के आले दुआले यहोजे या फिर अकाल तख्त साहब के विच भी यहोजे होर वधेरे स्थान ने जिन्हां दे दर्शन करने मैनू लगता है कि अपनी आने वाली पीढ़ियां नूं जरूर दर्शन कराने चाहिए ने। अकाल तख्त साहब जी की पुरातन बिल्डिंग दे विच, पुरातन इमारत दे विच जिहड़ा पहला भी जिहड़ा खूह पुट्टिया गया सी, जेकर तुसीं वेखोगे तो अकाल तख्त साहब तो जदों असीं नीचे वल नूं आउंदे आ ते नीचे वल नूं ही जिहड़ियां पौड़ियां उतरदियां ने ते नीचे इह इक बहुत ही वड्डा जिहड़ा खूह है और इह सुशोभित है, आप सब दर्शन कर सकदे हो। अज भी जिहड़ा उसे तरीके दे नाल पुरातन इमारत दे विच पुरातन तरीके दे नाल जिहड़ा प्रिजर्व करके रख्या गया। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿੱਖਾਂ ਦੇ ਸਿਰਮੌਰ ਅਸਥਾਨ ਸੱਚਖੰਡ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਭੋਰੇ ਦੇ ਹੇਠ ਆਇਆ। ਸੰਗਤਾਂ ਦੇ ਵਿੱਚ ਇਸ ਗੱਲ ਦਾ ਵਧੇਰਾ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਜਦੋਂ ਵੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੀ ਧਰਤੀ 'ਤੇ ਆਉਂਦੇ ਹਾਂ ਤਾਂ ਉਰੇ ਬਹੁਤ ਸਾਰੇ ਇਹੋ ਜਿਹੇ ਸਥਾਨ ਨੇ ਜਿਹੜੇ ਗੁਪਤ ਸਥਾਨ ਨੇ, ਸੰਗਤਾਂ ਆਉਂਦੀਆਂ ਨੇ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਮੁੱਖ ਸਥਾਨ ਦੇ ਚੱਲੀਆਂ ਜਾਂਦੀਆਂ ਨੇ, ਲੇਕਿਨ ਪਰਿਕਰਮਾ ਦੇ ਆਲੇ ਦੁਆਲੇ ਇਹੋ ਜਿਹੇ ਜਾਂ ਫਿਰ ਅਕਾਲ ਤਖ਼ਤ ਸਾਹਿਬ ਦੇ ਵਿੱਚ ਵੀ ਇਹੋ ਜਿਹੇ ਹੋਰ ਵਧੇਰੇ ਸਥਾਨ ਨੇ ਜਿਨ੍ਹਾਂ ਦੇ ਦਰਸ਼ਨ ਕਰਨੇ ਮੈਨੂੰ ਲੱਗਦਾ ਹੈ ਕਿ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਜ਼ਰੂਰ ਦਰਸ਼ਨ ਕਰਾਉਣੇ ਚਾਹੀਦੇ ਨੇ, ਕਿਉਂਕਿ ਇਹ ਸਿੱਖ ਇਤਿਹਾਸ ਦੇ ਨਾਲ ਬਹੁਤ ਹੀ ਗੂੜਾ ਜਿਹੜਾ ਸੰਬੰਧ ਰੱਖਦੇ ਨੇ। ਉਹਨਾਂ ਦੇ ਵਿੱਚੋਂ ਹੀ ਅੱਜ ਅਕਾਲ ਤਖ਼ਤ ਸਾਹਿਬ 'ਤੇ ਜਦੋਂ ਵੀ ਸਿੱਖ ਆਉਂਦੇ ਨੇ ਤੇ ਅਕਾਲ ਤਖ਼ਤ ਸਾਹਿਬ ਦੇ ਦਰਸ਼ਨ ਕਰਕੇ ਲੰਘ ਜਾਂਦੇ ਨੇ, ਲੇਕਿਨ ਜਦੋਂ ਵੀ ਅਸੀਂ ਇਤਿਹਾਸ ਵੱਲ ਝਾਤ ਮਾਰੀਏ ਤੇ ਪੁਰਾਤਨ ਸਮਿਆਂ ਦੇ ਵਿੱਚ ਗੁਰੂ ਸਾਹਿਬ ਜੀ ਜਿੱਥੇ ਵੀ ਟਿਕਾਣਾ ਕਰਦੇ ਸੀ ਆਪਣਾ, ਤੇ ਸਭ ਤੋਂ ਪਹਿਲਾਂ ਖੂਹ ਪੁੱਟਿਆ ਜਾਂਦਾ ਸੀ। ਤੇ ਜੇਕਰ ਗੱਲ ਕਰੀਏ ਅਕਾਲ ਤਖ਼ਤ ਸਾਹਿਬ ਜੀ ਦੀ, ਅਕਾਲ ਤਖ਼ਤ ਸਾਹਿਬ ਜੀ ਦੀ ਪੁਰਾਤਨ ਬਿਲਡਿੰਗ ਦੇ ਵਿੱਚ, ਪੁਰਾਤਨ ਇਮਾਰਤ ਦੇ ਵਿੱਚ ਜਿਹੜਾ ਪਹਿਲਾਂ ਵੀ ਜਿਹੜਾ ਖੂਹ ਪੁੱਟਿਆ ਗਿਆ ਸੀ, ਜੇਕਰ ਤੁਸੀਂ ਵੇਖੋਗੇ ਤੇ ਅਕਾਲ ਤਖ਼ਤ ਸਾਹਿਬ ਤੋਂ ਜਦੋਂ ਅਸੀਂ ਨੀਚੇ ਵੱਲ ਨੂੰ ਆਉਂਦੇ ਹਾਂ ਤੇ ਨੀਚੇ ਵੱਲ ਨੂੰ ਹੀ ਜਿਹੜੀਆਂ ਪੌੜੀਆਂ ਉਤਰਦੀਆਂ ਨੇ ਤੇ ਨੀਚੇ ਇਹ ਇੱਕ ਬਹੁਤ ਹੀ ਵੱਡਾ ਜਿਹੜਾ ਖੂਹ ਹੈ ਔਰ ਇਹ ਸੁਸ਼ੋਭਿਤ ਹੈ, ਆਪ ਸਭ ਦਰਸ਼ਨ ਕਰ ਸਕਦੇ ਹੋ। ਬਹੁਤ ਹੀ ਜਿਹੜਾ ਇਸ ਖੂਹ ਦਾ ਪੁਰਾਤਨ ਸਮਿਆਂ ਦੇ ਨਾਲ ਜਾਂ ਫਿਰ ਵੇਖਿਆ ਜਾਵੇ ਤੇ ਸੰਨ 84 ਦੇ ਵਿੱਚ ਵੀ ਭੋਰੇ ਦਾ ਜ਼ਿਕਰ ਮਿਲਦਾ ਹੈ ਸੰਤ ਜਰਨੈਲ ਸਿੰਘ ਜੀ ਦਾ, ਤੇ ਇਹ ਜਿਹੜਾ ਸਿੱਖ ਇਤਿਹਾਸ ਦੇ ਨਾਲ ਬਹੁਤ ਹੀ ਗੂੜਾ ਸੰਬੰਧ ਰੱਖਦਾ ਹੈ। ਮੈਨੂੰ ਲੱਗਦਾ ਹੈ ਕਿ ਵੀ ਸਿੱਖ ਇਤਿਹਾਸ ਦੇ ਵਿੱਚ ਇਹੋ ਜੀਆਂ ਬਹੁਤ ਹੀ ਥਾਵਾਂ ਸਾਨੂੰ ਮਿਲਦੀਆਂ ਨੇ ਜਿਨ੍ਹਾਂ ਦਾ ਇਤਿਹਾਸ ਦੇ ਨਾਲ ਬਹੁਤ ਗੂੜਾ ਸੰਬੰਧ ਹੁੰਦਾ ਹੈ, ਲੇਕਿਨ ਜਾਣੇ ਅਣਜਾਣੇ ਦੇ ਵਿੱਚ ਕਈ ਵਾਰ ਅਸੀਂ ਜਲਦਬਾਜ਼ੀ ਦੇ ਵਿੱਚ ਜਾਂ ਫਿਰ ਅਣਦੇਖੀ ਕਰਕੇ ਇਹਨਾਂ ਸਥਾਨਾਂ ਨੂੰ ਭੁੱਲ ਜਾਂਦੇ ਹਾਂ। ਐਵੇਂ ਜਿਹੜਾ ਅਕਾਲ ਤਖ਼ਤ ਸਾਹਿਬ ਜੀ ਦਾ ਇਹ ਮਹਾਨ ਸਥਾਨ ਹੈ, ਕਿਉਂਕਿ ਅਕਾਲ ਤਖ਼ਤ ਸਾਹਿਬ ਜੀ ਦੇ ਵਿੱਚ ਇੱਕ ਪੁਰਾਤਨ ਖੂਹ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਹੱਤਵ ਰੱਖਦਾ ਹੈ। ਇਹ ਸਾਡੇ ਇੱਕ ਸਿੱਖ ਆਰਕੀਟੈਕਟ ਦਾ, ਸਿੱਖ ਜਿਹੜਾ ਨਿਰਮਾਤਾ ਹੈ, ਸਿੱਖ ਪ੍ਰਣਾਲੀ ਦਾ ਇੱਕ ਬਹੁਤ ਵੱਡਾ ਐਗਜ਼ਾਮਪਲ ਹੈ ਕਿ ਅਸੀਂ ਜਿਹੜਾ ਖੂਹ ਪੁੱਟਣਾ, ਕਿਉਂਕਿ ਖੂਹ ਪੁੱਟਣਾ ਸਿੱਖਾਂ ਦੇ ਵਿੱਚ ਇੱਕ ਪੁਰਾਣੀ ਰਵਾਇਤ ਹੁੰਦੀ ਸੀ। ਜਦੋਂ ਵੀ ਗੁਰੂ ਸਾਹਿਬ ਜਿੱਥੇ ਵੀ ਜਾਂਦੇ ਸੀ, ਜੇਕਰ ਅਸੀਂ ਗੁਰੂ ਸਾਹਿਬ ਜੀ ਦੇ ਯੂਪੀ ਦੇ ਵਿੱਚ ਜਾਂ ਫਿਰ ਸਾਊਥ ਵਾਲਾ ਸਥਾਨ ਵੇਖ ਲਈਏ, ਜਿੱਥੇ ਵੀ ਗੁਰੂ ਸਾਹਿਬ ਆਏ, ਇਹ ਸਭ ਤੋਂ ਪਹਿਲਾਂ ਉੱਥੇ ਦੇ ਲੋਕਾਂ ਦੇ ਲਈ ਉਹਨਾਂ ਨੇ ਪਾਣੀ ਦਾ ਜਿਹੜਾ ਸਰੋਤ ਹੈ ਉਹ ਪਾਣੀ ਦਾ ਸਰੋਤ ਪੈਦਾ ਕੀਤਾ। ਉਸ ਤੋਂ ਬਾਅਦ ਹੋਰ ਜਿਹੜੀਆਂ ਸੁਵਿਧਾਵਾਂ ਸੀ, ਭਾਵ ਕਿ ਗੁਰੂ ਸਾਹਿਬ ਜੀ ਨੇ ਲੋਕਾਂ ਦੇ ਵਿੱਚ ਜਾ ਕੇ ਨਾ ਕੇਵਲ ਪ੍ਰਚਾਰ ਕੀਤਾ, ਪ੍ਰਚਾਰ ਦੇ ਨਾਲ ਉਹਨਾਂ ਦੀ ਸੁੱਖ ਸੁਵਿਧਾਵਾਂ ਦਾ ਵੀ ਧਿਆਨ ਦਿੱਤਾ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਅਕਾਲ ਤਖ਼ਤ ਸਾਹਿਬ ਜੀ ਦਾ ਇਹ ਪੁਰਾਤਨ ਖੂਹ ਹੈ, ਅੱਜ ਵੀ ਜਿਹੜਾ ਉਸੇ ਤਰੀਕੇ ਦੇ ਨਾਲ ਪੁਰਾਤਨ ਇਮਾਰਤ ਦੇ ਵਿੱਚ, ਪੁਰਾਤਨ ਤਰੀਕੇ ਦੇ ਨਾਲ ਜਿਹੜਾ ਪ੍ਰਿਜ਼ਰਵ ਕਰਕੇ ਰੱਖਿਆ ਗਿਆ। ਆਪ ਸਭ ਜ਼ਰੂਰ ਆਓ, ਦਰਸ਼ਨ ਕਰੋ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੱਸੋ ਕਿ ਵੀ ਸਾਡੇ ਪੁਰਾਤਨ ਜਿਹੜੇ ਸਰੋਤ ਹੁੰਦੇ ਸੀ, ਕਿਉਂਕਿ ਆਹ ਸਾਇੰਸ ਦਾ ਦੌਰ ਜਿਵੇਂ ਜਿਵੇਂ ਵੱਧਦਾ ਜਾ ਰਿਹਾ, ਅਸੀਂ ਆਉਣ ਵਾਲੀ ਟੈਕਨੀਕ 'ਚ ਫਿਲਟਰ ਜਾਂ ਫਿਰ ਹੋ ਗਏ, ਲੇਕਿਨ ਸਭ ਤੋਂ ਪੁਰਾਤਨ ਜਿਹੜਾ ਸਰੋਤ ਹੁੰਦਾ ਸੀ ਉਹ ਸਾਡਾ ਹੁੰਦਾ ਸੀ ਖੂਹ, ਖੂਹ ਹੁੰਦੀਆਂ ਸੀ, ਟਿੰਡਾਂ ਹੁੰਦੀਆਂ ਸੀ। ਉਸੇ ਮੁਤਾਬਕ ਜਿਹੜਾ ਗੁਰੂ ਸਾਹਿਬ ਜੀ ਵੇਲੇ ਦਾ ਜਿਹੜਾ ਇਹ ਪੁਰਾਤਨ ਖੂਹ ਹੈ ਅੱਜ ਉਰੇ ਹੀ ਸੁਭਾਏ ਮਾਣ, ਆਪ ਸਭ ਦਰਸ਼ਨ ਕਰ ਸਕਦੇ ਹੋ।